The pumps here in Barrowtown Pump Station are the only way to move water from the lowest lying areas of the prairie through the Sumas Canal and out into the Fraser. Without them, the water simply has nowhere to go, and the Sumas Prairie continued to be flooded. ਸਮਾਸ ਪ੍ਰੇਰੀ ਐਬਟਸਫ ਵਿੱਚ ਪੈਂਦਾ ਇਹ ਬੈਰੋਟਨ ਪੰਪ ਨਿਤ ਦਿਨ ਫਰੇਜ਼ਰ ਦਰਿਆ ਅਤੇ ਨੁਕਸਕ ਰਿਵਰ ਦੇ ਪਾਣੀ ਨੂੰ ਸਮਾਸ ਪ੍ਰੇਰੀ ਵਿੱਚ ਦਾਖਲ ਹੋਣ ਅਤੇ ਸਮਾਸ ਝੀਲ ਨੂੰ ਦੁਬਾਰਾ ਭਰਨ ਤੋਂ ਰੋਕਣ ਵਿੱਚ ਮਦਦ ਕਰਦਾ ਹੈ। ਪਰ 1983 ਵਿੱਚ ਬਣੇ ਇਸ ਪੰਪ ਦੀ ਦੁਬਾਰਾ ਮੇਨਟੇਨੈਂਸ ਨਾ ਹੋਣ ਕਰਕੇ ਨਵੰਬਰ 2021 ਵਿੱਚ ਇਸ ਵਿੱਚ ਆਈ ਤਕਨੀਕੀ ਖਰਾਬੀ ਕਾਰਨ ਇਲਾਕੇ ਨੂੰ ਪਾਣੀ ਨੇ ਆਪਣੇ ਕਲਾਵੇ ਵਿੱਚ ਲੈ ਲਿਆ ਸੀ, ਜਿਸ ਦਰਮਿਆਨ ਆਏ ਹੜ੍ਹਾਂ ਨੇ ਲੋਕਾਂ ਨੂੰ ਘਰੋਂ ਬੇਘਰ, ਫਸਲਾਂ ਤਬਾਹ, ਇੱਥੋਂ ਤੱਕ ਕਿ ਵੱਡੀ ਗਿਣਤੀ ਮੱਝਾਂ, ਗਾਵਾਂ ਅਤੇ ਹੋਰ ਲਾਈਵ ਸਟਾਕ ਵੀ ਇਸ ਦੀ ਭੇਟ ਚੜ੍ਹ ਗਏ ਸਨ। ਉਸ ਸਮੇਂ ਫੈਡਰਲ ਸਰਕਾਰ ਨੇ ਇਹਨਾਂ ਦੀ ਮਦਦ ਕਰਨ ਦਾ ਵਾਅਦਾ ਕੀਤਾ ਸੀ, ਪਰ ਅਜੇ ਤੱਕ ਮਦਦ ਮਿਲਦੀ ਨਾ ਦੇਖ ਕੇ ਸੂਬਾ ਸਰਕਾਰ ਨੇ ਇਸ ਪੰਪ ਦੀ ਲੋੜੀਂਦੀ ਤੁਰੰਤ ਮਦਦ ਵਾਸਤੇ ਅੱਜ $76.6 ਮਿਲੀਅਨ ਨਿਵੇਸ਼ ਕਰਨ ਦਾ ਐਲਾਨ ਕੀਤਾ ਹੈ। But we can't wait. That process is taking too long. We need to make sure that this pump station will be protected for the next atmospheric river event here in the valley. And so that is why I am proud to announce that the province will be providing the full funding of $76.6 million to Abbotsford for the Barrowtown pump station improvements. This is everything from a flood wall to other critical improvements to make sure we're not dependent on pool liners to protect the people of this area. This funding enables us to complete electrical upgrades for the pumps, as well as mechanical upgrades to the building, improve fish passages, and most importantly, install a flood wall. These improvements will significantly increase the resiliency and protect this critical infrastructure. The flood wall alone means that we won't have to rely on volunteers in the middle of the night to sandbag to protect it. ਅਸਲ ਵਿੱਚ ਸੂਬਾ ਸਰਕਾਰ ਅਤੇ ਐਬਟਸਫ ਦੇ ਮੇਅਰ ਵੱਲੋਂ ਫੈਡਰਲ ਸਰਕਾਰ ਨੂੰ $1.6 ਬਿਲੀਅਨ ਦੀ ਮਦਦ ਵਾਸਤੇ ਅਰਜ਼ੀ ਪਾਈ ਹੋਈ ਹੈ, ਤਾਂ ਜੋ ਹੜ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਦੇ ਨਾਲ ਨਾਲ ਇਲਾਕੇ ਵਿੱਚ ਪਾਣੀ ਦੇ ਪੂਰੇ ਵਹਾਅ ਲਈ ਇੱਕ ਹੋਰ ਸਮਾਸ ਰਿਵਰ ਪੰਪ ਸਟੇਸ਼ਨ ਸਥਾਪਿਤ ਕੀਤਾ ਜਾ ਸਕੇ। ਪਰ 2 ਵਰ੍ਹੇ ਬੀਤਣ ਦੇ ਬਾਅਦ ਵੀ ਫੈਡਰਲ ਸਰਕਾਰ ਅਜੇ ਤੱਕ ਬਾਂਹ ਨਹੀਂ ਫੜ ਰਹੀ, ਜਿਸ ਤੋਂ ਮੇਅਰ ਅਤੇ ਪ੍ਰੀਮੀਅਰ ਫੈਡਰਲ ਸਰਕਾਰ ਤੋਂ ਨਾਖੁਸ਼ ਲੱਗ ਰਹੇ ਹਨ। Still need to move forward with the other 2 components of the urgent works plan. Without adding a Sumas River pump station or creating habitat enhancement flood storage area, Semeth First Nations remains unprotected, as does the west side of Sumas Prairie, the US-Canada border crossing, rail crossing, and portions of Highway 1. We know the federal government does move, but it does move slowly. And so we're keeping the pressure on them to show up with the money that they committed to when they were responding in the initial days of the flood, both around recovery, but also around prevention. ਉਧਰ ਸਮਾਸ ਪ੍ਰੇਰੀ ਦੇ ਕਿਸਾਨ ਜੋ ਇਹਨਾਂ ਹੜ੍ਹਾਂ ਦੀ ਮਾਰ ਅਜੇ ਤੱਕ ਚੱਲ ਰਹੇ ਹਨ ਅਨੁਸਾਰ ਸਰਕਾਰ ਦੇ ਅੱਜ ਦੇ ਐਲਾਨ ਤੋਂ ਉਹ ਖੁਸ਼ ਤਾਂ ਹਨ, ਪਰ ਉਹਨਾਂ ਦੀਆਂ ਸਮੱਸਿਆਵਾਂ ਅਜੇ ਵੀ ਬਰਕਰਾਰ ਹਨ, ਜਿਨ੍ਹਾਂ ਅਨੁਸਾਰ ਹੜ੍ਹਾਂ ਤੋਂ ਬਾਅਦ ਸ਼ੁਰੂ ਕੀਤੇ ਕੰਮਾਂ ਨਾਲ ਮੀਂਹ ਦਾ ਪਾਣੀ ਵੀ ਉਹਨਾਂ ਦੀਆਂ ਫਸਲਾਂ ਨੂੰ ਹੁਣ ਲਗਾਤਾਰ ਬਰਬਾਦ ਕਰ ਰਿਹਾ ਹੈ, ਜਿਸ ਦੇ ਹੱਲ ਵਾਸਤੇ ਵੀ ਸਰਕਾਰਾਂ ਨੂੰ ਪਹਿਲ ਦੇ ਆਧਾਰ ਤੇ ਕਦਮ ਚੁੱਕਣ ਦੀ ਲੋੜ ਹੈ। ਜੇ ਹੁਣ ਇਹ ਚੀਜ਼ਾਂ ਅੱਜ ਦੇ ਦਿਨ ਜੇ ਸ਼ੁਰੂ ਕਰਨ, ਇਹ ਘੱਟੋ ਘੱਟ ਇਹਨਾਂ ਨੂੰ 4-5 ਸਾਲ ਲੱਗ ਜਾਣੇ ਆ ਬਣਾਉਣ ਨੂੰ। ਤੇ ਜਿਹੜਾ ਮੀਂਹ ਪੈ ਗਿਆ, ਜੇ ਕੱਲ੍ਹ ਨੂੰ ਮੀਂਹ ਪੈ ਗਿਆ ਤੇ ਅਸੀਂ ਫਲੱਡ ਕੱਲ੍ਹ ਨੂੰ ਵੀ ਹੋ ਸਕਦੇ ਹਾਂ। ਇਹ ਸਾਨੂੰ ਆਈ ਹੈਗਾ ਵੀ ਜਿਹੜਾ ਇਹਨਾਂ ਨੇ ਆਪਣੀਆਂ ਡਿਚਸ ਹੈਗੀਆਂ ਡਿਜ਼ਾਈਨ ਕੀਤੀਆਂ, ਉਹ ਕਲਾਈਮੇਟ ਜਦੋਂ ਦਾ ਚੇਂਜ ਹੋਇਆ ਉਦੋਂ ਪਹਿਲਾਂ ਦੀਆਂ ਪਹਿਲਾਂ ਵੀ ਰਿਕੁਐਸਟ ਕੀਤੀ ਸੀਗੀ ਵੀ ਉਹ ਵੀ ਵੱਡੀਆਂ ਕੀਤੀਆਂ ਜਾਣ, ਵੀ ਉੱਥੋਂ ਪਾਣੀ ਡਰੇਨ ਹੋ ਜਾਏ। ਉਹ ਜਦੋਂ ਵੀ ਮੀਂਹ ਪੈਂਦੇ ਆ ਪਾਣੀ ਉਦੋਂ ਹੀ ਸਾਡੇ ਹੁਣ ਫਲੱਡ ਹੋ ਜਾਂਦਾ, ਜਦੋਂ ਦਾ ਫਲੱਡ ਆਇਆ ਉਦੋਂ ਬਾਅਦ 'ਚ। ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ। ਇਹ 2021 ਤੋਂ ਬਾਅਦ 'ਚ ਇਹ ਹੁਣ ਸਾਡੇ ਹਰੇਕ ਵਾਰੀ ਫੀਲਡ ਫਲੱਡ ਹੋ ਜਾਂਦੇ ਵੀ ਇਹਨਾਂ ਨੂੰ ਕੈਲਵਟ ਵੱਡੇ ਕਰਨੇ ਚਾਹੀਦੇ ਆ, ਡੈਚਸ ਪ੍ਰੋਪਰ ਇਹਨਾਂ ਨੂੰ ਕਲੀਨ ਕਰਨੀਆਂ ਚਾਹੀਦੀਆਂ। ਜੇ ਇਹਨਾਂ ਨੂੰ ਸਾਡੇ ਫਾਰਮਾਂ 'ਚ ਕੋਈ ਹੋਰ ਲੈਂਡ ਚਾਹੀਦੀ, ਅਸੀਂ ਉਹ ਵੀ ਦੇਣ ਨੂੰ ਤਿਆਰ ਹਾਂ, ਇਹ ਵੱਡੀਆਂ ਕਰ ਦੇਣ। ਸਟਿਲ ਪਾਣੀ ਜਦੋਂ ਰੇਨ ਥੋੜੀ ਜਿਹੀ ਵੀ ਪੈਂਦੀ ਆ, ਸਟਿਲ ਪਾਣੀ ਨਾਲ ਫੀਲਡ ਭਰ ਜਾਂਦੇ ਆ। ਛੋਟੀ ਸਾਡੀ ਬੇਰੀ ਆ, ਕ੍ਰੌਪ ਇੰਸ਼ੋਰੈਂਸ ਕਵਰ ਨਹੀਂ ਕਰ ਰਹੀ, ਤੇ ਤੁਹਾਨੂੰ ਪਤਾ $10 ਦਾ ਘੱਟੋ ਘੱਟ ਸਾਨੂੰ ਇੱਕ ਪਲਾਂਟ ਪਿਆ ਵਾ। ਉਦੋਂ ਫੈਡਰਲ ਵਾਤਾਵਰਨ ਮੰਤਰੀ ਵੱਲੋਂ ਰੋਡ ਇਨਫਰਾਸਟ੍ਰਕਚਰ ਤੇ ਫੈਡਰਲ ਸਰਕਾਰ ਨੂੰ ਮਦਦ ਨਾ ਕਰਨ ਦੇ ਐਲਾਨ ਤੇ ਪ੍ਰੀਮੀਅਰ ਈਬੀ ਅਤੇ ਐਬਟਸਫ ਦੇ ਮੇਅਰ ਉਹਨਾਂ ਦੀ ਨਿੰਦਾ ਕਰ ਰਹੇ ਹਨ, ਜਿਨ੍ਹਾਂ ਅਨੁਸਾਰ ਉਹਨਾਂ ਦੇ ਇਲਾਕੇ ਦਾ ਵਿਕਾਸ ਪਹਿਲਾਂ ਹੀ ਨਕਾਰਿਆ ਜਾ ਰਿਹਾ ਹੈ ਅਤੇ ਅਜਿਹਾ ਕਰਨਾ ਕੈਨੇਡਾ ਦੀ ਆਰਥਿਕਤਾ ਤੇ ਡੂੰਘੀ ਸੱਟ ਮਾਰ ਸਕਦਾ ਹੈ। ਪ੍ਰਭਜੋਤ ਕਾਲੋਂ, OMNI ਨਿਊਜ਼, ਐਬਟਸਫ।